ਹੁਸ਼ਿਆਰਪੁਰ 'ਚ ਰਹਿ ਕੇ ਵੀ ਆਪਣੇ ਆਪ ਨੂੰ ਵਰਲਡ ਲੈਵਲ 'ਤੇ ਲੈ ਕੇ ਜਾਣ ਲਈ ਇਹ ਆਈਡੀਆ ਆਇਆ। ਪਹਿਲਾਂ 7 ਕਿਲੋ ਦਾ ਬਰਗਰ ਬਣਾਇਆ, ਫਿਰ 11 ਕਿਲੋ ਦਾ, ਫਿਰ 7 ਕਿਲੋ ਦਾ ਸੈਂਡਵਿਚ। ਮੈਂ ਹਰ ਸਾਲ ਆਪਣੇ ਰਿਕਾਰਡ ਖੁਦ ਹੀ ਤੋੜਦਾ। एक क्वांटल 12 किलो का तुम बर्गर बनाया, 112 किलो का। बहुत सारे लोगों के जहन के यह भी सवाल होगा कि यार पता नहीं बेच की पाता है, जो अनहेल्दी चीज़ा होंगे ने फास्ट फूड। वड्डा सवाल है कि बर्गर चाचू आप नाम रखा कि लोगों वालों दिता गया जी, किस तरह नाम पिया से? स्वागत है दोस्तों, तुसीं जुड़ चुके हो हुशियारपुर न्यूज़ के नाल, ते मैं चेतन कश्यप। पंजाब पंजाबी ते पंजाबीयत की जेकर आपां गल करिए तां पंजाबी जिस थां ते जांदे ने नित नवे रिकॉर्ड बनाउंदे ने, ते पंजाबियों वल्लों कीते जांदे कम्मां दे ना ही कल्ले पंजाब दे विच बल्कि देश दे नाल नाल दुनिया भर दे विच खूब चर्चे हुंदे ने। इक नवां वड्डा रिकॉर्ड एक बनाया हुशियारपुर के बर्गर चाचू ने, जिन्हां वल्लों सोने की परत वाला 112 किलो यानी कि 1 क्विंटल 12 किलो का बर्गर तैयार करके ना इकल्ले कौमी पद्धर से बल्कि वर्ल्ड लैवल से एक वड्डा रिकॉर्ड बनाया गया है। दुनिया भर के अपना नाम है जिहड़ा दर्ज किया गया। सो मेरे नाल गलबात करन लई, वैसे तो नाम उन्हां दा शरणदीप है परंतु लोग उन्होंने बर्गर चाचू के नाम नाल जानते हैं। भाजी बहुत बहुत स्वागत है। धन्यवाद जी, धन्यवाद तुहाडा। देखने वाले का तुहाडा भी, तुसीं आए हो तो बड़ी खुशी वाली गल है साडे हुशियारपुर लई और तुहाडे लई और सारे देखने वाले लई कि असीं अज वर्ल्ड लैवल पर पहुँच चुके हैं तुहाडे प्यार सदका जी। जी शरणदीप जी, तुहाडे वल्लों पहला मैनूं लगता है लास्ट ईयर भी एक तुहाडे वल्लों इसे दुकान दे विच अपने रेस्टोरेंट दे विच तुसीं बर्गर तैयार किया गया सी, शायद 40-50 किलो दे करीब दा उहदा वजन सीगा। सो पंजाब दा सब तो वड्डा बर्गर सीगा ते हुण तुसीं दुनिया दा सब तो वड्डा बर्गर बनाया 112 किलो दा सोने दे परत वाला जी। हाँ जी, जिहड़ा पिछली बारी बनाया सीगा उह मैं उहदे विच इह गल कही सी कि इंडिया दा सब तो वड्डा बर्गर सीगा, नॉर्थ इंडिया दा सब तो पहला, फिर उस तो बाद इंडिया दा क्योंकि आपां नॉर्थ इंडिया च आने हैं। और वो लास्ट ईयर गूगल पर भी रैंक हुंदा इंडियाज़ बिगेस्ट बर्गर, तुसीं हुण भी लिखोगे तो उही फोटो मेरी पॉपअप हो जाएगी। इस बारी मेरा टारगेट सीगा इंडिया लैवल तो असीं कर लिया 2022 कंप्लीट, तो हुण 23 दे विच कुछ नवां की करना है। बर्गर दे वेट दे हिसाब नाल तो बहुत वड्डे वड्डे बर्गर बने हुए हैं, जिहड़ा हाईएस्ट बर्गर है उहदा तां क्विंटलां दे हिसाब नाल बणिया होया, बट उहनूं यूनीक किद्दां करना मेरे माइंड दे विच इही सोच सीगी। बट मैं खर्चा इन्ना नहीं चक सकदा सीगा, इन्ना अफोर्डेबल नहीं सी क्योंकि सोने दा जिहड़ा वर्क है बहुत कोस्टली है। तां जदों मैं 80 किलो बर्गर दी पोस्ट पाई सीगी पिछले महीने कि मैं बनाउण लगा, तां जिथे मैं काम करके आया जिन्हें अंडर मैं काम किया गुरदासपुर तो है वो दीनानगर गुरदासपुर के आगरे रेंदे है, उत्थे जनरल मैनेजर है ग्रैंड मैक्योर होटल दे विच, तो उन्होंने मैंने फोन किया जिदा मैंने फॉलो करते हैं इंस्टाग्राम स्नैपचैट हर जगह फॉलो करते हैं फेसबुक से, तो वो कहें कि आ जा बर्गर बनाइए वड्डा। मैं क्या सर डेफिनेटली, तो उन्होंने मैंने बुलाया फिर असी डिस्कस किया, तो फिर मैं उन्होंने अगे एक डिमांड रखी सी सर मैं सोने का बर्गर बनाना चाहना, जो सोने का बर्गर हर कोई माइंड आता सोने का बर्गर मतलब की होया, तो मेरा मोटो सीगा कि सोने की लेयर वाला बर्गर, तो वो बर्गर फिर असी उन्होंने डिस्कस किया और तुहाडे सामने रिजल्ट है तुसीं देख सकते हो। इंडिया की वर्ल्ड का सब तो वड्डा गोल्ड प्लेटेड बर्गर क्विंटल प्लस उहदा वेट सीगा। और उहदे विच इस तरह के आइडियाज़ आते कि मैंने माइंड के शरणदीप के, मैनूं लगता होर भी बहुत सारे नामी रेस्टोरेंट के पर इकल्ला शरणदीप के दिमाग में इस तरह के आइडिया किस तरह के? जी बिल्कुल, इस तरह के आइडियाज़ तो आते हैं कि असी कुछ यूनीक करना चाहते हैं, कुछ स्पैशल करना चाहते हैं, और सब तो पहला हुशियारपुर का ना अगे लैके जाना चाहना, जिदा तुहाडे चैनल के ना भी हुशियारपुर है, मेरी दुकान के नाल भी 610 बर्गर हुशियारपुर ही लिखा हुआ, मैं चाहे तो 610 बर्गर भी लिख सकता सीगा, बट हुशियारपुर के नाँ नूं अगे करन लई असी कुछ यूनीक करना है, कुछ स्पैशल करना है, ठीक है। और हुशियारपुर तो उदा भी तुहानूं पता है कि अजकल कितने कितने पहुँच चुके हैं, तो असी हुशियारपुर रह के भी अपने आप नूं वर्ल्ड लैवल पर लैके जाने लई इह आइडिया आया। पहला 7 किलो का बर्गर बनाया, फिर 11 किलो का, फिर 7 किलो का सैंडविच। मैं हर साल अपने रिकॉर्ड खुद ही तोड़ना, तो इस बारी मेरा टारगेट सीगा यूनीक और कुछ स्पैशल करन दा। और इस बर्गर की खासियत एक चीज़ मैं तुहानूं दसना चाहवांगा, इस
ਇਸ ਬਰਗਰ ਦੇ ਵਿੱਚ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਬਰਗਰ ਦੀ ਗੱਲ ਕਰ ਰਿਹਾ, ਬਰਗਰ ਅਨਹੈਲਦੀ ਹੁੰਦਾ, ਠੀਕ ਹੈ, ਅਨਹਾਈਜੀਨਿਕ ਹੁੰਦਾ, ਬਰਗਰ ਨੂੰ ਮੈਂ ਆਪਣੀ ਦੁਕਾਨ 'ਤੇ ਵੀ ਆਇਲ ਫਰੀ ਫੂਡ ਸਰਵ ਕਰਦਾ ਵਿੱਚ? ਇਹੀ ਸਵਾਲ ਤਾਂ ਮੈਂ ਆ ਰਿਹਾ ਸੀਗਾ, ਕਿਉਂਕਿ ਜਿਵੇਂ ਕਿ ਇੱਕ ਕੁਇੰਟਲ 12 ਕਿਲੋ ਦਾ ਤੁਸੀਂ ਬਰਗਰ ਬਣਾਇਆ, 112 ਕਿਲੋ ਦਾ, ਬਹੁਤ ਸਾਰੇ ਲੋਕਾਂ ਦੇ ਜ਼ਹਿਨ ਦੇ ਵਿੱਚ ਇਹ ਵੀ ਸਵਾਲ ਹੋਵੇਗਾ ਕਿ ਯਾਰ ਪਤਾ ਨਹੀਂ ਵਿੱਚ ਕੀ ਪਾਤਾ, ਜਿਹੜਾ ਅਨਹੈਲਦੀ ਚੀਜ਼ਾਂ ਹੁੰਦੀਆਂ ਨੇ ਫਾਸਟ ਫੂਡ ਜਿਹੜਾ ਹੁੰਦਾ। ਪਹਿਲੀ ਗੱਲ ਤਾਂ ਇਹ, ਅਸੀਂ ਇਹਦੇ ਵਿੱਚ ਜਿਹੜਾ ਬਰਗਰ ਦਾ ਬਨ ਬਣਾਇਆ ਨਾ, ਉਹ ਜੋ ਰਾਗੀ ਮੱਕੀ ਆਟਾ ਮਤਲਬ ਕਣਕ ਇਹਦੇ ਨਾਲ ਅਸੀਂ ਬਰਗਰ ਦਾ ਬਨ ਬਣਾਇਆ, ਔਰ ਬਿਲਕੁਲ ਫਰੈਸ਼ ਬਣਾਇਆ, ਠੀਕ ਹੈ। ਪਿਛਲੇ ਜਿੱਦਾਂ ਹੁੰਦਾ ਨਾ ਕਿ 10-10 ਦਿਨ ਪਹਿਲਾਂ ਬਣਾ ਕੇ ਰੱਖਦੇ, 3 ਦਿਨਾਂ ਦੇ ਵਿੱਚ ਪ੍ਰਿਪਰੇਸ਼ਨ ਕੀਤੀ ਹੈ, ਬਿਲਕੁਲ ਫਰੈਸ਼, ਠੀਕ ਹੈ, ਮੈਦੇ ਦਾ ਬਿਲਕੁਲ ਯੂਜ਼ ਨਹੀਂ ਕੀਤਾ, ਔਰ ਸਾਰਾ ਜਿਹੜੀ ਵੀ ਵੈਜੀਟੇਬਲਸ ਅਸੀਂ ਪਾਈਆਂ ਉਹ ਸਾਰੀਆਂ ਫਰੈਸ਼ ਕੱਟ ਕਰਕੇ, ਅਸੀਂ ਜਿੱਦਾਂ ਕਹਿੰਦੇ ਕਿ ਪਨੀਰ ਦਾ ਯੂਜ਼ ਕੀਤਾ, ਆਲੂ ਦਾ ਬਿਲਕੁਲ ਯੂਜ਼ ਨਹੀਂ ਕੀਤਾ, ਪਨੀਰ ਦਾ ਯੂਜ਼ ਇਸ ਕਰਕੇ ਕੀਤਾ ਕਿ ਇਹ ਖਾਣ ਨੂੰ ਵਧੀਆ, ਸਿਹਤ ਨੂੰ ਲੱਗੇ ਜਿਹੜੀਆਂ ਚੀਜ਼ਾਂ, ਨੁਕਸਾਨ ਨਾ ਹੋਵੇ, ਔਰ ਆਇਲ ਦਾ ਬਿਲਕੁਲ ਯੂਜ਼ ਨਹੀਂ ਕੀਤਾ, ਜੋ ਨੈਚੁਰਲ ਆਇਲ ਪ੍ਰੋਡਕਟ ਦੇ ਵਿੱਚ ਪੈਂਦਾ ਉਹਨਾਂ ਤਾਂ ਪੈਣਾ ਹੀ ਹੈ, ਠੀਕ ਹੈ ਜੀ। ਅਸੀਂ ਕਹੀਏ ਆਪਣੇ ਉੱਪਰੋਂ ਤੇਲ ਲਾ ਰਹੇ ਹਾਂ, ਬਟਰ ਲਾ ਰਹੇ ਹਾਂ, ਇੱਦਾਂ ਦਾ ਕੁਛ ਵੀ ਨਹੀਂ ਸੀਗਾ। ਹੋਇਆ ਕਿਹੜੀ ਜਗ੍ਹਾ ਇਹ ਕੰਪੀਟੀਸ਼ਨ? ਇਹ ਆਗਰੇ ਹੋਇਆ ਜੀ, ਗ੍ਰੈਂਡ ਮੈਕਿਓਰ ਹੋਟਲ ਐਂਡ ਅਕੋਰ ਗਰੁੱਪ ਦਾ ਹੋਟਲ ਹੈਗਾ ਆਗਰੇ, ਉੱਥੇ ਈਵੈਂਟ ਹੋਇਆ, ਔਰ ਇਹ ਵਰਲਡ ਲੈਵਲ ਦਾ ਈਵੈਂਟ ਸੀਗਾ। ਉੱਥੇ 200 ਤੋਂ 250 ਬੱਚਾ ਤੁਹਾਡੇ ਮਨ ਦੇ ਵਿੱਚ ਦੇਖਣ ਵਾਲਿਆਂ ਦੇ ਵਿੱਚ ਇਹੀ ਆਏਗਾ ਕਿ ਵੀ ਇੰਨਾ ਵੱਡਾ ਬਰਗਰ ਬਣਾ ਕੇ ਇਹਨੂੰ ਵੇਸਟੇਜ ਕੀਤਾ, ਵੇਸਟ ਬਿਲਕੁਲ ਨਹੀਂ ਕੀਤਾ, ਇੱਕ ਵੰਡਿਆ ਕਿਵੇਂ ਖਾਣ ਲਈ। ਮੈਂ ਉਹੀ ਦੱਸ ਰਿਹਾ ਕਿ ਇਹਨੂੰ 200 ਤੋਂ 250 ਬੱਚਾ ਉੱਥੇ ਆਇਆ ਹੋਇਆ ਸੀਗਾ, 200 ਤੋਂ 250 ਬੱਚੇ ਨੂੰ ਅਸੀਂ ਇਕੱਲੇ ਇਕੱਲੇ ਨੂੰ ਪਹਿਲਾਂ ਟ੍ਰੀਟ ਕੀਤਾ, ਖਵਾਇਆ ਉਹਨਾਂ ਨੂੰ, ਉਸ ਤੋਂ ਬਾਅਦ ਉਹਨਾਂ ਨੂੰ ਪੈਕ ਕਰਕੇ ਵੀ ਦਿੱਤਾ ਕਿ ਤੁਸੀਂ ਜਿੱਥੇ ਆਏ ਹੋ ਆਪਣੇ ਪੇਰੈਂਟਸ ਲਈ, ਆਪਣੇ ਛੋਟੇ ਭਰਾ ਵੱਡੇ ਭਰਾ ਭੈਣ ਲਈ ਲੈ ਕੇ ਜਾਓ, ਔਰ ਉਹਨਾਂ ਨੂੰ ਵੀ ਖਵਾਓ ਇੱਕ ਹੈਲਦੀ ਬਰਗਰ, ਠੀਕ ਹੈ। ਇਹਦੇ ਵਿੱਚ ਉੱਥੇ ਜੇਕਰ ਆਪਾਂ ਗੱਲ ਕਰੀਏ ਤਾਂ ਜਿਵੇਂ ਕਿ ਦੱਸ ਰਹੇ ਹੋ ਆਗਰਾ ਦੇ ਵਿੱਚ ਬਣਾਇਆ, ਬਹੁਤ ਵੱਡਾ ਹੋਟਲ ਹੈ ਉੱਥੇ, ਇੱਕ ਨਾਮੀ ਹੋਟਲ ਹੈ ਆਗਰਾ ਦਾ। ਤਾਂ ਜੇਕਰ ਆਪਾਂ ਕਿਸੇ ਨਾਮੀ ਸ਼ੈੱਫ ਦੀ ਗੱਲ ਕਰੀਏ, ਕੋਈ ਇਸ ਤਰ੍ਹਾਂ ਦੇ ਮਾਸਟਰ ਸ਼ੈੱਫ ਵੀ ਜਿਹਨਾਂ ਦਾ ਨਾਮ ਹੈ ਇੰਡੀਆ ਦੇ ਵਿੱਚ ਅਵਾਰਡ ਦੇ ਵਿੱਚ ਮੌਕੇ 'ਤੇ ਮੌਜੂਦ ਸਨ, ਉਹਨਾਂ ਦੀ ਦੇਖ ਰੇਖ ਦੇ ਵਿੱਚ ਬਣਿਆ ਜੀ। ਉੱਥੇ ਜਿਹੜੇ ਐਗਜੀਕਿਊਟਿਵ ਲੈਵਲ ਦੇ ਜਿਹੜੇ ਸ਼ੈੱਫ ਹੁੰਦੇ ਆ ਨਾ, ਉਹਨਾਂ ਦਾ ਆਲਰੇਡੀ ਹੀ ਇੰਡੀਆ ਦੇ ਵਿੱਚ ਨਾਮ ਹੁੰਦਾ। ਇੱਕ ਐਗਜੀਕਿਊਟਿਵ ਲੈਵਲ 'ਤੇ ਪਹੁੰਚਣਾ ਮਤਲਬ ਕਿ ਇੰਡੀਆ ਦੇ ਸਭ ਤੋਂ ਵੱਡੇ ਲੈਵਲ 'ਤੇ ਪਹੁੰਚਣਾ। ਉੱਥੇ ਸ਼ੈੱਫ ਪ੍ਰਮੋਦ ਸੀਗੇ, ਉਸ ਤੋਂ ਬਾਅਦ ਸ਼ੈੱਫ ਅਮਿਤ ਸੀਗੇ, ਉਸ ਤੋਂ ਬਾਅਦ ਸਾਰੀ ਟੀਮ ਸੀਗੀ ਉੱਥੇ, ਉਹਨਾਂ ਨੇ ਬੜੀ ਹੈਲਪ ਕੀਤੀ। ਈਵਨ ਸ਼ੈੱਫ ਨਹੀਂ, F&B ਦੀ ਟੀਮ ਵੀ ਸੀਗੀ, ਠੀਕ ਹੈ, ਜਿਨ੍ਹਾਂ ਦਾ ਇੱਕ ਰੈਪੂਟੇਟਿਡ ਕੰਮ ਹੁੰਦਾ ਹੈ ਕਿ ਹਰੇਕ ਚੀਜ਼ ਨੂੰ ਮੈਨੇਜ ਕਰਨਾ, ਠੀਕ ਹੈ। ਉਸ ਤੋਂ ਬਾਅਦ ਹੋਟਲ ਦੀ ਮੈਨੇਜਮੈਂਟ ਸੀਗੀ, ਇਕੱਲੇ ਹੋਟਲ ਦੇ ਸ਼ੈੱਫ ਜਾਂ F&B ਨੇ ਕੰਮ ਨਹੀਂ ਕੀਤਾ, ਪੂਰੇ ਹੋਟਲ ਨੇ ਸਾਡਾ ਸਹਿਯੋਗ ਦਿੱਤਾ ਉਸ ਕੰਮ ਦੇ ਵਿੱਚ, ਔਰ ਅਸੀਂ ਉਹ ਫਤਿਹ ਕਰਤਾ ਤੁਹਾਡੇ ਸਾਹਮਣੇ ਹੈ ਜੀ ਅੱਜ। ਸ਼ਰਨਦੀਪ ਜੀ, ਇੱਕ ਰੇਹੜੀ ਤੋਂ ਸ਼ੁਰੂਆਤ ਕੀਤੀ ਸੀ ਸ਼ਾਇਦ, ਜਿੱਥੇ ਤੱਕ ਮੈਨੂੰ ਯਾਦ ਹੈ ਤੁਸੀਂ ਕਮਾਲਪੁਰ ਚੌਂਕ ਦੇ ਵਿੱਚ ਰੇਹੜੀ ਲਗਾਉਂਦੇ ਸੀਗੇ 610 ਬਰਗਰ, ਤਾਂ ਉਸ ਤੋਂ ਬਾਅਦ ਰੈਸਟੋਰੈਂਟ ਤੱਕ ਦਾ ਸਫ਼ਰ ਤੈਅ ਕੀਤਾ, ਪਰੰਤੂ ਇੱਕ ਵੱਡਾ ਸਵਾਲ ਹੈ ਕਿ ਬਰਗਰ ਚਾਚੂ ਆਪ ਨਾਮ ਰੱਖਿਆ ਕਿ ਲੋਕਾਂ ਵੱਲੋਂ ਦਿੱਤਾ ਗਿਆ ਜੀ, ਕਿਸ ਤਰ੍ਹਾਂ ਨਾਮ ਪਿਆ ਸੀ? ਮੈਂ 2016 ਦੇ ਵਿੱਚ ਰੇਹੜੀ ਲਾਈ ਸੀਗੀ ਕਮਾਲਪੁਰ ਚੌਂਕ, ਫਗਵਾੜਾ ਚੌਂਕ ਜਿਹਨੂੰ ਕਹਿੰਦੇ ਆ, 17 ਦੇ ਵਿੱਚ ਇਸ ਦੁਕਾਨ 'ਤੇ ਆ ਗਿਆ ਸੀ। ਉਸ ਤੋਂ ਬਾਅਦ 18 ਦੇ ਵਿੱਚ ਮੈਨੂੰ ਬੱਚੇ ਕਹਿੰਦੇ ਸੀ ਚਾਚੂ ਬਰਗਰ ਬਣਾ ਦਿਉ, ਇੱਕ ਜਗ੍ਹਾ ਮੈਂ ਗਿਆ ਉਹਨਾਂ ਨੇ ਕਿਹਾ ਤੇਰੇ ਬਰਗਰ ਚਾਚੂ ਆਏ ਆ, ਫਿਰ ਬੱਚਿਆਂ ਨੇ ਕਹਿਣਾ ਸ਼ੁਰੂ ਕਰਤਾ ਬਰਗਰ ਚਾਚੂ। ਅੱਜ ਬੱਚੇ ਨਹੀਂ, ਅੱਜ ਵੱਡੇ ਬਜ਼ੁਰਗ ਸਾਰੇ ਮੈਨੂੰ ਬਰਗਰ ਚਾਚੂ ਦੇ ਨਾਂ ਨਾਲ ਬੁਲਾਉਂਦੇ ਆ, ਔਰ ਤੁਸੀਂ ਵੀ ਬਰਗਰ ਚਾਚੂ ਕਹਿ ਰਹੇ ਹੋ, ਬੜਾ ਖੁਸ਼ੀ ਔਰ ਬੜਾ ਮਾਣ ਮਹਿਸੂਸ ਹੁੰਦਾ ਕਿ ਅਸੀਂ ਹੁਸ਼ਿਆਰਪੁਰ ਦੇ ਨਾਮ ਨੂੰ ਵਰਲਡ ਲੈਵਲ 'ਤੇ ਲੈ ਕੇ ਜਾ ਰਹੇ ਹਾਂ। ਬੇਸ਼ੱਕ ਬਰਗਰ ਚਾਚੂ ਦੇ ਥਰੂ ਹੀ ਲੈ ਕੇ ਜਾ ਰਹੇ ਹਾਂ, ਬਟ ਨਾ ਹਮੇਸ਼ਾ ਹੁਸ਼ਿਆਰਪੁਰ ਹੀ ਵੱਜੇਗਾ ਜੀ। ਏਮ ਕਿਹਾ ਜੀ, ਏਮ ਹੁਣ ਤਾਂ ਤੁਸੀਂ ਨੈਸ਼ਨਲ ਲੈਵਲ ਦਾ ਵੀ ਖਿਤਾਬ ਜਿਹੜਾ ਹਾਸਲ ਕਰ ਲਿਆ, ਵਰਲਡ ਲੈਵਲ ਦਾ ਵੀ ਕਰ ਲਿਆ, ਅਗਲਾ ਟੀਚਾ ਹੁਣ ਕਿਹਾ? ਅਗਲਾ ਟੀਚਾ ਜਿੱਦਾਂ ਨਾ ਮੇਰਾ ਹਰ ਸਾਲ ਹੀ ਹੁੰਦਾ ਕੁਛ ਨੈਕਸਟ ਲੈਵਲ ਹੀ ਕਰਨ ਦਾ, ਜਿੱਦਾਂ ਪਿਛਲੇ 6 ਸਾਲਾਂ ਤੋਂ ਕਰ ਰਿਹਾ, ਠੀਕ ਹੈ। ਇਸ ਵਾਰੀ ਮੇਰਾ 80 ਕਿਲੋ ਸੀ, ਬਟ ਉਹ ਰੱਬ ਨੇ ਜਿੱਦਾਂ ਕਹਿ ਲਓ ਬਾਬੇ ਨਾਨਕ ਦੇ ਹੁਕਮ ਤੋਂ ਬਗੈਰ ਪੱਤਾ ਵੀ ਨਹੀਂ ਹਿਲਦਾ, ਅਤੇ ਉਹਨਾਂ ਨੇ ਹੀ ਚਾਹਿਆ ਸੀਗਾ ਕਿ ਅਸੀਂ ਵਰਲਡ ਲੈਵਲ 'ਤੇ ਕਰੀਏ, ਠੀਕ ਹੈ ਜੀ। ਤਾਂ ਉੱਦਾਂ ਇੰਡੀਆ ਦਾ 75 ਕਿਲੋ ਦਾ ਬਣਿਆ ਸੀਗਾ ਲਾਸਟ ਈਅਰ, ਜਦੋਂ ਮੈਂ 45 ਕਿਲੋ ਦਾ ਬਣਾਇਆ ਸੀ, ਇੰਡੀਆ ਦਾ 75 ਕਿਲੋ ਸੀਗਾ, ਬਟ ਉਹਨੂੰ ਮੈਂ 80 ਕਿਲੋ ਕਰਨਾ ਚਾਹੁੰਦਾ ਸੀਗਾ, ਬਟ 80 ਤੋਂ ਉਹ 112 ਹੋ ਗਿਆ, ਵਰਲਡ ਲੈਵਲ 'ਤੇ ਚਲਾ ਗਿਆ। ਹੁਣ ਵਰਲਡ ਲੈਵਲ ਦੇ ਵਿੱਚ ਵੀ ਕੁਛ ਯੂਨੀਕ ਕਰਾਂਗੇ, ਜਿੱਦਾਂ ਇਹ ਕੀਤਾ, ਠੀਕ ਹੈ, ਇਸ ਵਾਰੀ ਵੀ ਕੁਛ ਸਪੈਸ਼ਲ ਕਰਾਂਗੇ, ਔਰ ਬੜੀ ਛੇਤੀ ਤੁਹਾਨੂੰ ਅਪਡੇਟ ਕਰਾਂਗੇ। ਜਿਹੜੇ ਉੱਥੇ ਲੋਕ ਮੌਕੇ 'ਤੇ ਮੌਜੂਦ ਸਨ, ਜਿਵੇਂ ਕਿ ਤੁਸੀਂ ਦੱਸਿਆ ਕਿ 200 ਤੋਂ 250 ਦੇ ਕਰੀਬ ਉੱਥੇ ਜਿਹੜੇ ਸਟੂਡੈਂਟਸ ਸ਼ਾਇਦ ਤੁਸੀਂ ਦੱਸਿਆ ਗਿਆ ਕਿ ਉੱਥੇ ਮੌਜੂਦ ਸਨ, ਪਸੰਦ ਵੀ ਕੀਤਾ ਗਿਆ ਉਹਨਾਂ ਵੱਲੋਂ ਵੀ, ਸੱਚੋ ਸੱਚ ਜਵਾਬ ਦੇਣਾ? ਬਿਲਕੁਲ, ਉਹਨਾਂ ਨੇ ਬੜਾ ਪਸੰਦ ਕੀਤਾ। ਸਭ ਤੋਂ ਵੱਡੀ ਗੱਲ ਇਹ ਸੀਗੀ ਬੱਚਿਆਂ ਲਈ ਕਿ ਬੱਚਿਆਂ ਨੂੰ ਸਿਰਫ ਇਹ ਨਹੀਂ ਕਿ ਆਪਾਂ ਹੋਟਲ ਦੇ ਵਿੱਚ ਬਰਗਰ ਲਈ ਬੁਲਾਇਆ ਸੀਗਾ, ਬੱਚਿਆਂ ਨੂੰ ਹੋਟਲ ਦੇ ਵਿੱਚ ਅਸੀਂ ਹੋਟਲ ਵੀ ਦਿਖਾਇਆ, ਉਸ ਤੋਂ ਬਾਅਦ ਬੱਚਿਆਂ ਦੀ ਰਿਫਰੈਸ਼ਮੈਂਟ ਵੀ ਪੂਰੀ ਕੀਤੀ ਹੈ, ਜਿੱਦਾਂ ਬੱਚਿਆਂ ਨੂੰ ਪਸੰਦ ਹੁੰਦਾ ਉੱਥੇ ਕਠਪੁਤਲੀ ਜਾਂ ਮੈਜਿਕ ਸ਼ੋਅ ਜਾਂ ਖਾਣ ਪੀਣ ਦਾ ਪੇਸਟੀਜ਼ ਹੋ ਗਈ, ਨੂਡਲਸ ਹੋ ਗਏ, ਇਹ ਸਭ ਰਿਫਰੈਸ਼ਮੈਂਟ ਦੇ ਨਾਲ ਨਾਲ ਐਂਟਰਟੇਨਮੈਂਟ ਪਲੱਸ ਇੱਕ ਵਰਲਡ ਰਿਕਾਰਡ ਵੀ ਉਹਨਾਂ ਦੇ ਸਾਹਮਣੇ ਸੀਗਾ। ਤਾਂ ਬੱਚਿਆਂ ਦੇ ਮੂੰਹ ਤੋਂ ਸਿਰਫ ਇੱਕ ਹੀ ਚੀਜ਼ ਨਿਕਲੀ ਸੀਗੀ, ਵਾਓ। ਉਹ ਰਿਐਕਸ਼ਨਸ ਮੈਂ ਤੁਹਾਨੂੰ ਦੇ ਦਾਂਗਾ
ਤੁਸੀਂ ਦੇਖ ਲਿਓ ਔਰ ਆਪਣੀ ਸਕਰੀਨ ਤੇ ਜਰੂਰ ਚਲਾ ਦਿਓ। ਅੱਛਾ, ਬਹੁਤ ਸਾਰਾ ਲੋਕਾਂ ਨੇ ਪਿਆਰ ਦਿੱਤਾ ਤੁਹਾਨੂੰ, ਹੁਣ ਵੀ ਤੁਸੀਂ ਵਰਲਡ ਲੈਵਲ ਤੇ ਨਾਮਣਾ ਖਟਿਆ, ਸੋ ਇੱਕ ਛੋਟਾ ਜਿਹਾ ਮੈਸੇਜ ਕੋਈ ਪਬਲਿਕ ਲਈ? ਹਾਂ ਬਿਲਕੁਲ, ਮੈਂ ਇੱਕ ਛੋਟਾ ਜਿਹਾ ਮੈਸੇਜ ਇਹੀ ਦੇਣਾ ਚਾਹਾਂਗਾ ਸਾਰੇ ਹੁਸ਼ਿਆਰਪੁਰ ਪੰਜਾਬ ਇੰਡੀਆ ਵਾਲਿਆਂ ਨੂੰ ਕਿ ਜਿਹੜਾ ਤੰਬਾਕੂ ਹੈ, ਅਸੀਂ ਸ਼ੁਰੂਆਤ ਤੰਬਾਕੂ ਤੋਂ ਕਰਦੇ ਹਾਂ ਨਸ਼ੇ ਦੇ ਵਿੱਚ ਲੱਗਣ ਲਈ, ਤੰਬਾਕੂ ਨੂੰ ਕੋਈ ਜਾਨਵਰ ਵੀ ਨਹੀਂ ਖਾਂਦਾ, ਠੀਕ ਹੈ ਜੀ। ਤੰਬਾਕੂ ਨੂੰ ਕੋਈ ਇੱਕ ਆਪਾਂ ਕਹੀਏ ਨਾ, ਸਭ ਤੋਂ ਗੰਦਾ ਜਾਨਵਰ ਆਪਾਂ ਸੂਰ ਨੂੰ ਕਹਿੰਦੇ ਆ, ਉਹਦੇ ਸਾਹਮਣੇ ਰੱਖੋ, ਉਹ ਵੀ ਨਹੀਂ ਖਾਂਦਾ। ਤੰਬਾਕੂ ਨੂੰ ਇਨਸਾਨ ਖਾਂਦਾ ਹੈ। ਤੰਬਾਕੂ ਛੱਡ ਦੇਣਾ ਚਾਹੀਦਾ, ਆਪਣੀ ਜ਼ਿੰਦਗੀ 'ਚੋਂ ਸਾਈਡ 'ਤੇ ਕਰ ਦੇਣਾ ਚਾਹੀਦਾ ਨਸ਼ੇ ਤੋਂ ਬਗੈਰ। ਤੁਹਾਡੇ ਸਾਹਮਣੇ ਆ, ਤੁਸੀਂ ਸਿਹਤ ਮੇਰੀ ਦੇਖ ਸਕਦੇ ਹੋ, ਠੀਕ ਹੈ ਜੀ, ਨੈਚੁਰਲ ਸਿਹਤ ਹੈ, ਤੁਸੀਂ ਇੱਦਾਂ ਵੀ ਸਿਹਤ ਬਣਾ ਸਕਦੇ ਹੋ ਵੈਸ਼ਨੂੰ ਖਾ ਕੇ, ਠੀਕ ਹੈ ਜੀ। ਵੈਸ਼ਨੂੰ ਖਾਓ, ਵਧੀਆ ਖਾਓ, ਟਾਈਮ ਸਿਰ ਖਾਓ, ਦੈਟਸ ਇਟ। ਠੀਕ ਹੈ ਜੀ, ਹਾਂਜੀ। ਸੋ ਇਹ ਸਨ ਹੁਸ਼ਿਆਰਪੁਰ ਦੇ ਬਰਗਰ ਚਾਚੂ ਸ਼ਰਨਦੀਪ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਇੱਕ ਨਵਾਂ ਜਿਹੜਾ ਦੁਨੀਆ ਭਰ ਦਾ ਖਿਤਾਬ ਹੈ ਉਹਨਾਂ ਵੱਲੋਂ ਹਾਸਲ ਕੀਤਾ ਗਿਆ, 112 ਕਿਲੋ ਦਾ ਵਰਲਡ ਬਿਗੈਸਟ ਬਰਗਰ ਤਿਆਰ ਕਰਕੇ, ਉਹ ਵੀ ਸੋਨੇ ਦੀ ਪਰਤ ਵਾਲਾ। ਸੋ ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ 2016 ਦੇ ਵਿੱਚ ਉਹਨਾਂ ਵੱਲੋਂ ਹੁਸ਼ਿਆਰਪੁਰ ਦੇ ਵਿੱਚ ਇੱਕ ਰੇਹੜੀ ਤੋਂ ਜਿਹੜੀ ਕੰਮ ਦੀ ਸ਼ੁਰੂਆਤ ਕੀਤੀ ਗਈ ਸੀ। ਸੋ ਬੱਚਿਆਂ ਵੱਲੋਂ, ਬਜ਼ੁਰਗਾਂ ਵੱਲੋਂ ਉਹਨਾਂ ਵੱਲੋਂ ਉਹਨਾਂ ਨੂੰ ਜਿਹੜਾ ਬਰਗਰ ਚਾਚੂ ਦਾ ਨਾਮ ਦਿੱਤਾ ਗਿਆ, ਸੋ ਇੱਕ ਵੱਡੀ ਗੱਲ ਹੈ, ਇੱਕ ਮਿਸਾਲ ਕਾਇਮ ਕੀਤੀ ਗਿਆ ਉਹਨਾਂ ਵੱਲੋਂ, ਕਿਉਂਕਿ ਬਹੁਤ ਸਾਰੇ ਲੋਕ ਆ ਜਿਹੜੇ ਉਹ ਹੱਥੀਂ ਕਿਰਤ ਕਰਨ ਨੂੰ, ਛੋਟਾ ਕੰਮ ਕਰਨ ਨੂੰ ਜਿਹੜਾ ਉਹ ਆਪਾਂ ਕਹਿ ਸਕਦੇ ਕਿ ਸ਼ਰਮ ਮਹਿਸੂਸ ਕਰਦੇ ਨੇ, ਉਸ ਵਿੱਚ ਸੰਗ ਮਹਿਸੂਸ ਕਰਦੇ ਨੇ। ਸੋ ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਵੀਡੀਓ ਤੁਸੀਂ ਜ਼ਰੂਰ ਵੇਖੋ, ਇੱਕ ਖੁਦ ਮਿਸਾਲ ਦੇ ਤੌਰ 'ਤੇ ਉਹ ਜਾਣੇ ਜਾਂਦੇ ਨੇ। ਰੇਹੜੀ ਤੋਂ ਸ਼ੁਰੂਆਤ ਕੀਤੀ ਹੈ, ਅੱਜ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਬਣਾਇਆ। ਸੋ ਹੱਥੀਂ ਮਿਹਨਤ ਕਰਨ 'ਚ, ਹੱਥੀਂ ਕਿਰਤ ਕਰਨ 'ਚ ਕਦੇ ਵੀ ਕੋਈ ਵਿਅਕਤੀ ਹੈ ਜਿਹੜਾ ਕਿਸੇ ਵੀ ਤਰ੍ਹਾਂ ਦੀ ਕੋਈ ਸ਼ਰਮ ਹੈ, ਕੋਈ ਸੰਗ ਹੈ, ਉਹ ਮਹਿਸੂਸ ਨਾ ਕਰੇ। ਕੈਮਰਾ ਪਰਸਨ ਬਲਜਿੰਦਰ ਸਿੰਘ ਦੇ ਨਾਲ ਚੇਤਨ ਕਾਸ਼ਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ ਹੁਸ਼ਿਆਰਪੁਰ ਨਿਊਜ਼ ਦੇ ਨਾਲ।